इस वेले दी वड्डी ते अहम खबर जुड़ी हुई है बेअंत सिंह कतल कांड मामले दे विच। जी हाँ, साबका मुख्यमंत्री बेअंत सिंह कतल मामले दे नाल इस वेले दी वड्डी ते अहम खबर जुड़ी हुई है। जी हाँ, वीरवार नूं सुप्रीम कोर्ट ने साबका मुख्यमंत्री बेअंत सिंह कतल मामले दे विच बेअंत सिंह राजवाणा की अर्जी उत्ते फैसला राखवा रख लिया गया सी। जी हाँ, केंद्र सरकार दे वल्लों दायर हलफनामे मुताबिक कानून व्यवस्था की बिगड़ रही हालत का हवाला दिता गया सी, पर हुण जिक्र योग है कि सुप्रीम कोर्ट ने अपना फैसला बदल लिया है। तो फैसला लिया है कि सुप्रीम कोर्ट के वलों बेअंत सिंह राजवाला नहीं दी गई राहत, फांसी की सज़ा को उम्र कैद में बदलन तो ना की गई है। जी हाँ, इस वेले की वड्डी अहम खबर जुड़ी है, सुप्रीम कोर्ट के वलों एक वड्डा फैसला लिया गया है। सुप्रीम कोर्ट के वलों बेअंत सिंह राजवाला नहीं दी गई राहत, फांसी की सज़ा को सुप्रीम कोर्ट के वलों बदलन तो ना दी गई है। जी हाँ, वीरवार को सुप्रीम कोर्ट के वलों साबका मुख्यमंत्री बेअंत सिंह राजवाणा के कतल मामले के बेअंत सिंह राजवाणा की अर्जी उत्ते फैसला जो है राखवा रख लिया गया से। इस संबंध में केंद्र सरकार के वलों दायर किया गया जो हरफनामा है उसके मुताबिक कानून व्यवस्था की बिगड़ती रही हालत का हवाला सुप्रीम कोर्ट के वलों दिता गया से। जिक्रयोग है बेअंत सिंह राजवाणा के वलों पेश होए वकील मुकल रोहतगी ने कहा है कि तत्काली मुख्यमंत्री बेअंत सिंह की बंब के धमाके दे विच मौत हो गई सी। इस मामले दे विच जुलाई 2007 दे विच बेअंत सिंह राजवाणा नूं दोषी ठहराया गया सी, जिस तो बाद हाई कोर्ट ने साल 2010 दे विच सज़ा का फैसला बरकरार रखा सी। हालांकि हले तक तकरीबन 27 साल तो राजवाणा जेल दे विच बंद है। उस समय तो हुण तक रहीम दी पटीशन पेंडिंग पई है। एक बार फिर तो दस दिए कि वीरवार नूं सुप्रीम कोर्ट ने साबका मुख्यमंत्री बेअंत सिंह राजवाणा के कतल मामले दे विच बेअंत सिंह राजवाणा की अर्जी ते फैसला राखवा रख लिया है। इस संबंध विच पर अज सुप्रीम कोर्ट के वलों एक फैसला लिया गया है। जी हाँ, यह वड्डा फैसला यह है कि सुप्रीम कोर्ट के वलों बेअंत सिंह राजवाणा नहीं दी जा रही है राहत, फांसी की सज़ा को उम्र कैद के बदलन तो ना की गई सुप्रीम कोर्ट के नाल। इसी के नाल ही पूरे मामले से गलबात करने के लिए मेरे नाल मौजूद है कमलजीत सिंह बनवैद जी। हाँ जी बनवैद जी, की है पूरा मामला? गरिमा, पहला सब तो दसदा है कि बलवंत सिंह राजवाणा जिहड़ा वो पिछले 27-28 सालों तो जेल च बंद आ जी। पंजाब के मुख्यमंत्री बेअंत सिंह की जिहड़ी हत्या हो गई सी बंब धमाके नाल सिविल सैकटरी मोहरे, उस जिहड़े 9 मुलजम सीगे उन्हां विचों मुलजम एक जिहड़ा आ वह बलवंत सिंह राजवाणा आ। हुण आपां उहनूं दोषी कह सकदे आ। ਇਹ ਫੈਸਲਾ ਵੀ 2007 ਦੇ ਸੁਣਾਇਆ ਗਿਆ ਸੀਗਾ। ਉਸ ਫੈਸਲੇ 'ਚ 9 ਮੁਲਜ਼ਮ ਸੀਗੇ, ਉਹਨਾਂ ਵਿੱਚੋਂ 2 ਨੂੰ ਬਰੀ ਕਰ ਦਿੱਤਾ ਗਿਆ। ਬਲਵੰਤ ਸਿੰਘ ਰਾਜੋਵਾਣਾ ਅਤੇ ਜਗਤਾਰ ਸਿੰਘ ਵਾਰਾ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਅਤੇ ਬਾਕੀ ਜਿਹੜੇ ਸਾਰੇ ਮੁਲਜ਼ਮ ਆ ਉਹਨਾਂ ਨੂੰ ਉਮਰ ਕੈਦ ਟਿਲ ਡੈਥ ਜਿਹੜੀ ਆ ਉਹ ਸੁਣਾਈ ਗਈ ਸੀਗੀ। ਜਗਤਾਰ ਸਿੰਘ ਵਾਰਾ ਹੁਣੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਅਪੀਲ ਦਾਇਰ ਕਰਤੀ ਅਤੇ ਹਰਿਆਣਾ ਹਾਈ ਕੋਰਟ ਨੇ ਜਿਹੜੀ ਸਜ਼ਾ ਜਿਹੜੀ ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ਼ ਕਰਕੇ ਬਣਾ ਦਿੱਤੀ ਸੀਗੀ, ਉਮਰ ਕੈਦ ਟਿਲ ਡੈਥ। ਅਤੇ ਤੁਹਾਡੇ ਧਿਆਨ 'ਚ ਹੁਣ ਅੱਜ ਕੱਲ੍ਹ ਜਿਹੜੀ ਤਿਹਾੜ ਜ਼ਿਲ੍ਹਾ ਦਿੱਲੀ ਦੀ ਉਹਦੇ ਵਿੱਚ ਬੰਦ ਆ ਅਤੇ ਜਿਹੜੇ ਬਲਵੰਤ ਸਿੰਘ ਰਾਜੋਵਾਣਾ ਇਹਨਾਂ ਨੇ ਕਹਿਤਾ ਸੀਗਾ ਕਿ ਅਸੀਂ ਕੋਈ ਜਿਹੜੀ ਆ ਰਾਹਤ ਨਹੀਂ ਲੈਣੀ ਹੈਗੀ, ਉਹਨਾਂ ਨੇ ਕੇਸ ਨਹੀਂ ਸੀ ਦਾਇਰ ਕੀਤਾ। ਉਹ ਬੰਦ ਨੇ ਅੱਜ ਕੱਲ੍ਹ ਕੇਂਦਰੀ ਜੇਲ੍ਹ ਪਟਿਆਲਾ ਵਿੱਚ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹਨਾਂ ਨੇ ਇੱਕ ਅਪੀਲ ਦਾਇਰ ਕਰਤੀ ਸੀਗੀ ਰਾਸ਼ਟਰਪਤੀ ਕੋਲੇ ਕਿ ਤਰਸ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਆ ਉਹ ਜਿਹੜਾ ਆ ਫਾਂਸੀ ਦੀ ਸਜ਼ਾ ਮਾਫ਼ ਕਰਤੀ ਜਾਵੇ। ਪਰ ਉਦੋਂ ਵੀ ਬਲਵੰਤ ਸਿੰਘ ਰਾਜੋਵਾਲ ਨੇ ਕਹਿਤਾ ਸੀ ਕਿ ਮੈਂ ਜਿਹੜੀ ਫਾਂਸੀ ਦੀ ਸਜ਼ਾ ਹੈ ਮਾਫ਼ ਨਹੀਂ ਕਰਾਉਣੀ ਹੈਗੀ ਅਤੇ ਮੈਂ ਛੇਤੀ ਛੇਤੀ ਚਾਹੁੰਦਾ ਕਿ ਮੈਨੂੰ ਜਿਹੜੀ ਫਾਂਸੀ ਉਹ ਦੇ ਦਿੱਤੀ ਜਾਵੇ। ਸੋ ਬਲਵੰਤ ਸਿੰਘ ਰਾਜੋਵਾਲ ਕਹਿੰਦਾ ਸੀ ਕਿ ਮੈਨੂੰ ਫਾਂਸੀ ਦੇ ਦਿੱਤੀ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਸਜ਼ਾ ਮਾਫ਼ ਕਰਤੀ ਜਾਵੇ। ਇਹਨੂੰ ਲੈ ਕੇ ਜਿਹੜੀ ਇੱਕ ਤਾਂ ਰਹਿਮ ਦੀ ਅਪੀਲ ਸੀ ਰਾਸ਼ਟਰਪਤੀ ਕੋਲੇ, ਦੂਜੀ ਜਿਹੜੀ ਆ ਉਹ ਚੱਲ ਗਈ ਸੀ ਸੁਪਰੀਮ ਕੋਰਟ ਵਾਲੇ ਅਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਜਿਹੜੀ ਆ ਉਹ ਪੁੱਛ ਲਿਆ ਸੀਗਾ ਕਿ ਤੁਸੀਂ ਕੀ ਚਾਹੁੰਦੇ ਹੋ। ਕਈ ਚਿਰਾਂ ਆਪਾਂ ਕਹਿ ਲਈਏ ਕਿ ਇਹ ਪਿਛਲੇ 11 ਸਾਲਾਂ ਤੋਂ ਮਾਮਲਾ ਜਿਹੜਾ ਆ ਉਹ ਲਟਕਦਾ ਆ ਰਿਹਾ ਅਤੇ ਹੁਣ ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਆ ਉਹ ਬਦਲਣ ਤੋਂ ਨਾ ਕਰਤੀ। ਸੋ ਬਲਵੰਤ ਸਿੰਘ ਰਾਜੋਵਾਣਾ ਜਿਹੜੇ ਕਿ ਪਹਿਲਾਂ ਚਾਹੁੰਦੇ ਸੀਗੇ ਕਿ ਉਹ ਮੁਆਫ਼ੀ ਨਹੀਂ ਚਾਹੁੰਦੇ ਹੈਗੇ, ਹੁਣ ਉਹਨਾਂ ਨੂੰ ਫਾਂਸੀ ਦੇਣ ਲਈ ਰਸਤਾ ਜਿਹੜਾ ਆ ਉਹ ਤਾਂ ਖੁੱਲ੍ਹ ਗਿਆ। ਪਰ ਫਿਰ ਵੱਡਾ ਸਵਾਲ ਖੜਦਾ ਕਿ ਸੱਚਮੁੱਚ ਜਿਹੜੀ ਫਾਂਸੀ ਆ ਦਿੱਤੀ ਜਾ ਸਕੂਗੀ ਕਿ ਨਹੀਂ। ਜਿਸ ਵੇਲੇ ਪਹਿਲਾਂ ਬਲਵੰਤ ਸਿੰਘ ਰਾਜੋਵਾਣਾ ਨੂੰ ਫਾਂਸੀ ਦੇਣ ਦਾ ਹੁਕਮ ਹੋਇਆ ਸੀਗਾ, ਉਸ ਵੇਲੇ ਮਸਲਾ ਪੰਜਾਬ ਵਿੱਚ ਹੀ ਨਹੀਂ ਦੇਸ਼ ਵਿਦੇਸ਼ 'ਚ ਬੜਾ ਭੱਗ ਗਿਆ ਸੀਗਾ, ਜਿਹੜੇ ਸਿੱਖ ਲੋਕ ਉਹਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਸੀਗਾ। ਅਤੇ ਇਹ ਵੀ ਹੋਇਆ ਸੀਗਾ ਕਿ ਉਸ ਵੇਲੇ ਵੀ ਕਹਿ ਦਿੰਦਾ ਸੀਗਾ ਕਿ ਪੰਜਾਬ ਵਿੱਚ ਤਾਂ ਕੋਈ ਜਲਾਦ ਹੀ ਨਹੀਂ ਹੈ ਜਿਹੜਾ ਫਾਂਸੀ ਦੇ ਸਕਦਾ। ਸੋ ਇਸ ਵੇਲੇ ਵੀ ਇਹ ਹਾਲਾਤ ਆ ਕਿ ਪੰਜਾਬ ਵਿੱਚ ਜਲਾਦ ਨਹੀਂ। ਦੂਜੀ ਗੱਲ, ਇੱਕ ਹੋਰ ਗੱਲ ਵੱਡੀ ਗੱਲ ਕਰਨ ਵਾਲੀ ਇਹ ਆ ਕਿ
ਵਿਸ਼ਵ ਪੱਧਰ ਤੇ ਇਹ ਇੱਕ ਮੁੱਦਾ ਜਿਹੜਾ ਕਾਫੀ ਵਿਵਾਦ ਦਾ ਹੈਗਾ ਕਿ ਕੀ ਫਾਂਸੀ ਦੀ ਸਜ਼ਾ ਕਿਸੇ ਨੂੰ ਦੇਣੀ ਚਾਹੀਦੀ ਆ ਕਿ ਨਹੀਂ ਦੇਣੀ ਚਾਹੀਦੀ। ਕੁਝ ਦੇਸ਼ ਆ ਜਿਹੜੇ ਫਾਂਸੀ ਦੀ ਸਜ਼ਾ ਦਿੰਦੇ ਆ ਤੇ ਬਾਕੀ ਬਹੁਤ ਵੱਡੀ ਗਿਣਤੀ ਦੇਸ਼ ਜਿਹੜੇ ਉਹ ਫਾਂਸੀ ਦੀ ਸਜ਼ਾ ਨਹੀਂ ਦਿੰਦੇ ਹੈਗੇ। ਸੋ ਹੁਣ ਇਹ ਵਕੀਲਾਂ ਕੋਲ ਇਹ ਗੱਲ ਕਰਨੀ ਪਊਗੀ ਜਾਂ ਵਕੀਲਾਂ ਦਾ ਇੱਕ ਜਿਹੜਾ ਹੋਊਗਾ ਮੁੱਦਾ ਇਹ ਕਿ ਕੀ ਜੇ ਸੁਪਰੀਮ ਕੋਰਟ ਫਾਂਸੀ ਦੀ ਸਜ਼ਾ ਮਾਫ ਕਰਨ ਤੋਂ ਨਾ ਕਰਨ ਦੀ ਆ, ਕੀ ਜਿਹੜਾ ਰਾਸ਼ਟਰਪਤੀ ਆ ਉਹਦੇ ਕੋਲ ਹਾਲੇ ਵੀ ਅਖਤਿਆਰ ਹੁੰਦਾ ਆ ਕਿ ਉਹ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਮਾਫ਼ ਕਰ ਸਕਣ। ਮੈਨੂੰ ਇੰਝ ਲੱਗਦਾ ਕਿ ਰਾਸ਼ਟਰਪਤੀ ਜਿਹੜਾ ਆ ਜੇ ਉਹ ਚਾਹੁਣ ਤਾਂ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਮਾਫ਼ ਕਰ ਸਕਦੇ ਆ। ਸੋ ਹਾਲ ਦੀ ਘੜੀ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਨੇ ਹੱਤਿਆ ਵਿੱਚ ਸ਼ਾਮਿਲ ਸੀਗੇ ਬਲਵੰਤ ਸਿੰਘ ਦੀ, ਉਹਨਾਂ ਦੀ ਜਿਹੜਾ ਜ਼ਿੰਦਗੀ ਬਾਰੇ ਇੱਕ ਵੱਡਾ ਫੈਸਲਾ ਆ ਗਿਆ। ਮੈਂ ਦੱਸਦਾ ਕਿ ਜਿਹੜਾ ਬਲਵੰਤ ਸਿੰਘ ਰਾਜੋਆਣਾ ਆ ਇਹ ਪੰਜਾਬ ਪੁਲਿਸ ਵਿੱਚ ਇੱਕ ਮੁਲਾਜ਼ਮ ਸੀਗਾ, ਪੰਜਾਬ ਵਿੱਚ ਮੁਲਾਜ਼ਮ ਹੁੰਦੇ ਆ ਇਹ, ਪੰਜਾਬ ਕੇਸਰੀ ਅਖਬਾਰ ਦਾ ਜਿਹੜਾ ਪਟਿਆਲੇ ਤੋਂ ਇੱਕ ਰਿਪੋਰਟਰ ਸੀਗਾ ਉਹਦੇ ਸੁਰੱਖਿਆ ਵਿੱਚ ਸ਼ਾਮਿਲ ਸੀਗੇ, ਉਹਦੇ ਸਿਕਿਉਰਿਟੀ ਗਾਰਡ ਸੀਗੇ। ਪਰ ਸਿਕਿਉਰਿਟੀ ਗਾਰਡ ਹੁੰਦਿਆਂ ਹੋਇਆ ਉਹਨਾਂ ਨੇ ਜਿਹੜੀ ਆ, ਕਿਉਂਕਿ ਮਨ ਵਿੱਚ ਵਾਲ ਸੀ ਬਲਵੰਤ ਸਿੰਘ ਰਾਜੋਆਣਾ, ਅਕਸਰ ਅਦਾਲਤ 'ਚ ਕਹਿੰਦੇ ਸੀਗੇ ਕਿ ਕਿਉਂਕਿ ਬਲਵੰਤ ਸਿੰਘ ਨੇ ਜਿਹੜਾ ਆ ਨੌਜਵਾਨਾਂ ਦਾ ਘਾਣ ਕਰਤਾ ਸੀ, ਇਸ ਕਰਕੇ ਮੈਂ ਬਦਲਾ ਲੈਣਾ ਚਾਹੁੰਦਾ ਸੀਗਾ, ਅਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੈਨੂੰ ਕੋਈ ਵੀ ਪਛਤਾਵਾ ਨਹੀਂ ਹੈਗਾ। ਜਦੋਂ ਜੇਲ੍ਹ 'ਚ ਅਦਾਲਤ ਵਿੱਚ ਸੁਣਵਾਈ ਹੁੰਦੀ ਸੀਗੀ ਤਾਂ ਉਦੋਂ ਅਕਸਰ ਕਹਿੰਦੇ ਹੁੰਦੇ ਸੀਗੇ ਕਿ ਮੇਰਾ ਭਾਰਤ ਦੇ ਸੰਵਿਧਾਨ ਵਿੱਚ, ਮੇਰਾ ਭਾਰਤ ਦੀ ਅਦਾਲਤ ਵਿੱਚ ਕੋਈ ਵਿਸ਼ਵਾਸ ਨਹੀਂ ਹੈ, ਮੈਂ ਮਾਰਿਆ ਇਸ ਕਰਕੇ ਮਾਰਿਆ ਕਿਉਂਕਿ ਉਹ ਸਿੱਖ ਨੌਜਵਾਨੀਆਂ ਦਾ ਘਾਣ ਕਰਤਾ ਸੀਗਾ। ਸੋ ਬਲਵੰਤ ਸਿੰਘ ਰਾਜੋਆਣਾ ਨੇ ਫਾਂਸੀ ਦੀ ਸਜ਼ਾ ਲਈ ਜਿਹੜੀ ਆ ਕੋਈ ਰਹਿਮ ਦੀ ਅਪੀਲ ਨਹੀਂ ਕੀਤੀ, ਜਿਹੜੀ ਰਹਿਮ ਦੀ ਅਪੀਲ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਸੀ ਉਹ 'ਤੇ ਅੱਜ ਫੈਸਲਾ ਆਇਆ। ਪਰ ਮੈਨੂੰ ਇੰਝ ਲੱਗਦਾ ਕਿ ਇਹ ਫੈਸਲਾ ਲਾਗੂ ਹੋਣਾ ਜਿਹੜਾ ਐਡਾ ਆਸਾਨ ਨਹੀਂ, ਕਿਉਂਕਿ ਇਹ ਵੀ ਹੋ ਸਕਦਾ, ਵੈਸੇ ਤਾਂ ਜਿਹੜਾ 3 ਬੈਂਚ ਦਾ ਫੈਸਲਾ ਆ, ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਇਹੋ ਜਿਹੇ ਸਿਸਟਮ ਮਾਮਲੇ ਹੁੰਦੇ ਆ ਜਿਹਨਾਂ ਨਾਲ ਇਹ ਹੁੰਦਾ ਕਿ ਦੇਸ਼ ਦਾ, ਪੰਜਾਬ ਦਾ ਜਿਹੜਾ ਸੂਬੇ ਦਾ ਮਾਹੌਲ ਆ ਉਹ ਖਰਾਬ ਹੋ ਸਕਦਾ, ਇੱਕ ਭਾਈਚਾਰੇ ਦੀ ਨਰਾਜ਼ਗੀ ਹੋ ਸਕਦੀ ਆ। ਮੈਨੂੰ ਇੰਝ ਲੱਗਦਾ ਕਿ ਉਹਦੀ ਜਿਹੜੀ ਰਹਿਮ ਦੀ ਅਪੀਲ ਆ ਉਹ ਰਾਸ਼ਟਰਪਤੀ ਕੋਲ ਵੀ ਅਤੇ ਜਿਹੜਾ ਮੰਤਰੀ ਮੰਡਲ ਆ ਪਾਰਲੀਮੈਂਟ ਆ ਉਹਦੇ ਕੋਲ ਵੀ ਜਿਹੜਾ ਆ ਇਹ ਹੱਲ ਵੀ ਜਿਹੜਾ ਅਧਿਕਾਰ ਆ ਉਹ ਰਾਖਵਾਂ ਆ ਕਿ ਉਹ ਰਾਸ਼ਟਰਪਤੀ ਨੂੰ ਜਿਹੜੀ ਉਹ ਸਿਫਾਰਿਸ਼ ਕਰ ਸਕਦੇ ਆ। ਸੋ ਅੱਜ ਜਿਹੜਾ ਆ ਇੱਕ ਉਹਨਾਂ ਦੀ ਜਿਹੜੀ ਜ਼ਿੰਦਗੀ ਦਾ ਔਰ ਮੌਤ ਦਾ ਜਿਹੜਾ ਇੱਕ ਸੀਗਾ, ਆਪਾਂ ਕਹਿ ਲਈਏ ਇੱਕ ਰਸਤਾ ਵਿੱਚ ਗੈਪ ਸੀਗਾ, ਉਹ ਖਤਮ ਹੋ ਗਿਆ ਜੇ ਫੈਸਲਾ ਜਿਹੜਾ ਸੁਪਰੀਮ ਕੋਰਟ ਦਾ ਉਹ ਲਾਗੂ ਹੋ ਜਾਂਦਾ। ਜੀ ਧੰਨਵਾਦ ਮਨਵੈਦ ਜੀ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਅਹਿਮ ਖਬਰ ਜੁੜੀ ਹੈ, ਸੁਪਰੀਮ ਕੋਰਟ ਦੇ ਵੱਲੋਂ ਬਲਵੰਤ ਸਿੰਘ ਰਾਜੋਆਣਾ ਨੂੰ ਨਹੀਂ ਦਿੱਤੀ ਜਾ ਰਹੀ ਹੈ ਰਾਹਤ, ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਤੋਂ ਨਾ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਅਹਿਮ ਖਬਰ ਜੁੜੀ ਹੈ ਸੁਪਰੀਮ ਕੋਰਟ ਦੇ ਨਾਲ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਸੰਬੰਧ ਰੱਖਦੇ ਸਨ ਬਲਵੰਤ ਸਿੰਘ ਰਾਜੋਆਣਾ। ਵੀਰਵਾਰ ਨੂੰ ਸੁਪਰੀਮ ਕੋਰਟ ਨੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੀ ਅਰਜ਼ੀ ਤੇ ਫੈਸਲੇ ਨੂੰ ਰਾਖਵਾਂ ਰੱਖ ਲਿਆ ਗਿਆ ਸੀ, ਪਰ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਜੁੜੀ ਹੈ ਸੁਪਰੀਮ ਕੋਰਟ ਦੇ ਵੱਲੋਂ ਬੇਅੰਤ ਸਿੰਘ ਰਾਜੋਆਣਾ ਨੂੰ ਨਹੀਂ ਦਿੱਤੀ ਜਾ ਰਹੀ ਹੈ ਰਾਹਤ, ਫਾਂਸੀ ਦੀ ਸਜ਼ਾ ਨੂੰ ਸੁਪਰੀਮ ਕੋਰਟ ਦੇ ਵੱਲੋਂ ਉਮਰ ਕੈਦ ਦੇ ਵਿੱਚ ਬਦਲਣ ਤੋਂ ਨਾ ਕੀਤੀ ਗਈ ਹੈ। ਬਿਊਰੋ ਰਿਪੋਰਟ, ਸਕਾਈ ਨਿਊਜ਼ ਪੰਜਾਬ।